का खालसा वाहिगुरु जी की फतेह। प्यारे अज आपां गल करनी आ, जिवें तुहानूं याद होवेगा कुछ क दिन पहलां आपां विचार कीते सीगे कौम विच किद्दां दुविधावां पाईआं गईआं, किद्दां कौम नूं पाड़िया गया, बेविश्वासी पैदा कीती गई। आपां उस दिन गल कीती सीगी अकाल तख्त साहिब दे जथेदार साहिब बारे, फिर आपां दमदमी टकसाल की भी गल की सी, फिर आपां राणा साहिब ते नानकसर की गल की सी। उस वीडियो में आपां भी कहा सीगा भी कुछ होर संस्थावां भी खड़ियां कीतियां गईआं सिखां विच वंडियां पाउण नूं, लड़ाइयां पाउण नूं, ते उहदी गल अज आपां अज करनी है। उहदे विचों गल जिहड़े होर संस्थावां खड़ियां कीतियां गईआं है, तां खैर बहुत ज़्यादा अज कल बहुत बाबे बना के पेश किए गए आ, मोहरे संत ला ला के। संत बनना कोई बच्चों का खेल नहीं है। आनंद साहिब जी दियाँ छे पौड़ियाँ, पांच या छे पौड़ियाँ याद करके वह भी गलत तो स्टेज तो पढ़ के कोई संत नहीं बन जाता। संत बनने लई बड़ा बहुत ही ज़्यादा अभ्यास तो बहुत ही ज़्यादा मेहनत की गल आ, ये अंदरली मेहनत की। खैर वो एक वक्रा विशा आ, गल करनी आ जिहड़ियां संस्थावां ने होर खड़ियां कीतियां आ उन्हां विचों दो प्रमुख। एक तां पुरानी चली आउंदी काफ़ी टाइम तो, उन्होंने विच कौम दे विच धक्के नाल फसाई संस्था आ। खैर हुण ये थोड़ा जिहा विवादित भी आ, ते पर मैं कहण तों गुरेज नहीं करना चाहुंदा। नाम धारीए, नां तां बहुत वड्डा रख्या, नाम धारण करना, नाम धारीए, ते उहदे विच भी बहुत गलत बंदे पा दिते गए आ, ते उन्हां तों कुछ भी बयान दवाए जांदे आ, कुछ भी उन्हां तों करवाया जांदा आ। उह सिखां विचों जो दसवें पातशाह महाराज जी ने पंज भूतक शरीर त्यागण तों पहलां, सचखंड प्याना करन तों पहलां महाराज जी सानूं कहता कि मेरा शरीर खालसा पंथ विच ते मेरी आत्मा गुरु ग्रंथ विच, उह सिधांत तों तोड़न लई सानू फिर ही बाबियां दे पिछे जिहड़े दो नंबरी उन्हां पिछे धक्कण नूं इह संस्थावां खड़ियां कीतियां गईआं काफ़ी पुराने समय तों। इहनां दे बयान तुसीं आए आए बगाए सुणदे रहिंदे आ, कोई ना कोई पुट्ठा सिद्धा बयान जिहा आउंदा रहिंदा आ। इहनां विच भी खैर आपस विच भी बहुत लड़ाईआं आ, आपस विच भी इहनां दे काफ़ी पाड़ हैगे आ, ते इहनां ने बणाए आ जी 11वां 12वां 13वां 14वां गुरू, इदां गांह तों गांह लई जांदे आ। गुरुआं वाली गल है कोई नहीं, बयान जो कोई ना कोई आता रहिंदा। रीसेंट बयान हैगा आ भी बीबिया कोई गल नहीं, केस भी कतल करा सकदियां जरूरत अनुसार, कट सकदियां आ, ते भाई दाढ़ी भी रंग सकदे आ भी जे किसी ने सोहना लगना। तो इदा दिया गल्लां जिहड़ियां हौली हौली साडी मर्यादा नूं तोड़न लई दुबदबा पाउण लई अखर की वरते जांदे आ। सिंघ अपनी दाढ़ी भी काली कर सकदे आ, तां कि जिहड़े सिंघ जिहड़े नवें नवें इस पेंडे ते आए आ, पंथ ते आए आ, राह ते आए आ, उन्हां नूं स्कीम नाल तोड़िया जा सके। सुणन वाल लगना भी सिंघां नूं कहिंदे आ भी कोई बाबा वड्डा ही होणा इह, ते कि रंग लैंदे आ, कई भुलेखे विच आ जांदे आ। सो उह इक बड़ा तरीके नाल पाया गया, ते उहदे विच उहनां दी काफ़ी हुण उहनां ने यग वगैरा भी करदे आ, हवन वगैरा भी करदे आ, ते फेरे भी लैंदे उह अग दे आले दुआले, ते कई कुछ मन मत करते आ। जिहड़ी गुरु साहिब सच्चे पातशाह महाराज जी ने पहले सरूप तो लैके दसां सरूपां दे विच सानूं रोकिया, ते गुरु ग्रंथ साहिब जी सानूं हले भी वरज रहे आ साडे पिता होण दे नाते। ते ओ माता पिता दा फर्ज हुंदा, माता पिता हमेशा वरजदे हुंदे बच्चों की भलाई लई। तो इन्हां ने दो नंबरियां ने विच आ के ते दो नंबरी ये काम कर रहे आ। दूजी एक बड़ा वड्डा जिहड़ा अडंबर पेश बना के साडे सामने पेश किया गया आ, वह हैगा आ रणजीत ढंडरियां वाला। रणजीत ढंडरियां वाला बच्चा ही छोटा सी जदों दा आया हैगा आ, कह लो भी चलो ऐसे संगतां विच कहना चाहीदा, पर अज दे हालात देख के कह लो जदों दा मार्केट विच आया आ कच्चा सी, दरअसल कच्चा सी, पक नहीं होया। पहला ठीक सीगा, हुण बहुतिआं ने कहना जी जदों बाबे ने गल्लां करदे तुहानूं ठीक लगदे आ, ऐसी गल नहीं हैगी। पहला प्रचार इहदा सही सीगा, नौजवान दस्तारां सजा रहे सी, दुमाले सजा रहे सी, अमृत छक रहे सी, अभ्यास कर रहे सी, बाणी जप रहे सी,
ਚੰਗਾ ਹੋ ਰਿਹਾ ਸੀ, ਇਕੱਠ ਹੋ ਰਿਹਾ ਸੀ, ਇਕੱਠੇ ਹੋ ਰਹੇ ਸੀਗੇ, ਪਾੜ ਨਹੀਂ ਪੈ ਰਹੇ ਸੀਗੇ। ਜਿੱਦਾਂ ਅੱਜ ਕੋਈ ਨਿੱਤ ਨਵੀਂ ਤੋਂ ਨਵੀਂ ਕੋਈ ਇਹ ਛੁਰਲੀ ਛੱਡ ਦਿੰਦਾ ਤਾਂ ਨੈਤਿਕ ਪੁਆੜਾ ਪੈ ਜਾਂਦਾ। ਇਹਨੂੰ ਵੀ ਬਹੁਤ ਸਕੀਮ ਨਾਲ ਡਰਾ ਕੇ ਤੋੜਿਆ ਗਿਆ। ਤੇ ਇਹਦੇ ਨਾਲ ਗੱਲ ਇੱਦਾਂ ਹੋਈ, ਪਹਿਲਾਂ ਠੀਕ ਜਿੱਦਾਂ ਆਪਾਂ ਗੱਲ ਕੀਤੀ ਠੀਕ ਹੁੰਦਾ ਸੀਗਾ, ਪਰ ਜਦੋਂ ਕੋਈ ਬੰਦਾ ਸਕੂਲੇ ਜਾਂਦਾ ਆ, ਇਹ ਦਾਖਲਾ ਲੈਂਦਾ, ਸਿੱਖ ਬਣਦਾ, ਅਮਰ ਛਕਦਾ, ਉਹਦੀ ਫਿਰ ਓਬਵੀਅਸਲੀ ਪ੍ਰੀਖਿਆ ਵੀ ਹੁੰਦੀ ਆ। ਸਾਰੇ ਪਾਸ ਨਹੀਂ ਹੁੰਦੇ, ਪਰ ਇਹ ਤਾਂ ਵੱਡੇ ਪੱਧਰ ਤੇ ਫੇਲ ਹੋਇਆ। ਉਹ ਫੇਲ ਹੋਇਆ ਕਿੱਦਾਂ ਆ, ਜਿਹੜੇ ਇਹਨੂੰ ਮੰਨਣ ਵਾਲੇ ਆ, ਇਹਦੇ ਸ਼ਰਧਾਲੂ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਵੀ ਆਪਾਂ ਸਾਰੇ ਹੀ ਇੱਕ ਪੰਥ ਆ, ਆਪਾਂ ਭੈਣ ਭਰਾ ਆ, ਆਪਾਂ ਇੱਕ ਪਰਿਵਾਰ ਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਧੀਆਂ ਪੁੱਤ ਆ। ਸੋ ਸਮਝਣ ਦੀ ਗੱਲ ਕਰੀਦੀ ਆ। ਕਈ ਵਾਰੀ ਹੰਕਾਰ ਆੜੇ ਆ ਜਾਂਦਾ ਆ, ਬੰਦਾ ਝੰਡਾ ਕੱਢ ਕੇ ਬਹਿ ਜਾਂਦਾ ਵੀ ਯਾਰ ਹੁਣ ਜੇ ਮੈਂ ਮੰਨ ਗਿਆ ਤਾਂ ਮੈਂ ਘਰਦਿਆਂ ਨੂੰ ਕੀ ਕਹੂੰਗਾ, ਘਰਦਿਆਂ ਕਹਿੰਦਾ ਪਹਿਲਾਂ ਤੂੰ ਬੜਾ ਪਿੱਛੇ ਲੱਗਾ ਸੀ, ਜੇ ਮੰਨ ਗਿਆ ਤਾਂ ਲੋਕ ਕੀ ਕਹਿਣਗੇ, ਜੇ ਮੈਂ ਮੰਨ ਗਿਆ ਤਾਂ ਮੇਰੇ ਨਾਲ ਦੇ ਕੀ ਕਹਿਣਗੇ। ਐ ਸ਼ਰਮ ਨਾ ਕਰਿਆ ਕਰੋ, ਮਾੜੀ ਗੱਲ ਨੂੰ ਮੰਨਣ ਵਿੱਚ ਭਲਾਈ ਹੁੰਦੀ ਆ, ਉਹਨੂੰ ਸੁਧਾਰਨ ਵਿੱਚ ਭਲਾਈ ਹੁੰਦਾ ਆ। ਸੋ ਧਿਆਨ ਨਾਲ ਸਮਝੀਦਾ ਹੁੰਦਾ ਵੀ ਗੱਲ ਪ੍ਰੋਬਲਮ ਪਈ ਕਿੱਥੋਂ ਆ, ਤੇ ਪ੍ਰੋਬਲਮ ਇਹ ਵੀ ਬਹੁਤ ਹਾਈ ਪੱਧਰ ਤੇ ਪੈ ਚੁੱਕੀ ਆ। ਇਹਦਾ ਜਦੋਂ ਪ੍ਰਚਾਰ ਹੋਇਆ, ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇ, ਜਦੋਂ ਕਿਤੇ ਆ ਅਟੈਕ ਹੋਇਆ, ਹੁਣ ਕਹਿਣ ਨੂੰ ਟਕਸਾਲ ਨੇ ਕੀਤਾ, ਟਕਸਾਲ ਬਾਰੇ ਤਾਂ ਹੋਰ ਵੀ ਬਹੁਤ ਜ਼ਿਆਦਾ ਬੋਲਦੇ ਆ, ਟਕਸਾਲ ਦੇ ਮੁਖੀ ਬਾਰੇ ਵੀ ਬਹੁਤ ਜ਼ਿਆਦਾ ਬੋਲਦੇ ਆ, ਬਹੁਤ ਹੀ ਗਲਤ ਲੈਂਗੁਏਜ ਬੋਲਦੇ, ਇਹਨੇ ਤਾਂ ਬੰਗੜ ਬਿੱਲਾ ਕਿਹਾ ਸੀ, ਹੋਰ ਤਾਂ ਬਹੁਤ ਕੁਛ, ਕਈ ਗਾਲਾਂ ਵੀ ਕੱਢਦੇ ਆ, ਤੇ ਹੋਰਾਂ ਤੇ ਕਿਸੇ ਦਾ ਅਟੈਕ ਤਾਂ ਹੋਇਆ ਨਹੀਂ। ਸੋ ਸਮਝਣ ਦੀ ਲੋੜ ਹੈ ਵੀ ਇੱਥੇ ਕਿਉਂ ਹੋਇਆ। ਸੋ ਬਹਾਨਾ ਬਣਾਇਆ ਗਿਆ ਇਹ ਟਕਸਾਲ ਨੂੰ ਵੀ ਥੱਲੇ ਸੱਟਣ ਨੂੰ, ਟਕਸਾਲ ਨੂੰ ਵੀ ਵਰਤਣ ਨੂੰ, ਪਾੜ ਪਾਉਣ ਨੂੰ ਕੌਮ ਵਿੱਚ। ਬਹੁਤ ਹਾਈ ਪੱਧਰ ਤੇ ਇਹ ਦੁਸ਼ਮਣਾਂ ਨੇ ਚੱਲ ਚੱਲ ਲਈ, ਤਾਂ ਅਸੀਂ ਫਸ ਗਏ ਇਹਨਾਂ ਵਿੱਚ ਸਾਰੇ ਜਾਣੇ, ਕਿਉਂਕਿ ਉਹ ਡੂੰਘਾਈ ਦਾ ਨਹੀਂ ਸੋਚਦੇ, ਇਮੋਸ਼ਨਲ ਹੋ ਜਾਂਦੇ ਛੇਤੀ। ਤੇ ਇਹ ਪਹਿਲਾਂ ਪ੍ਰਚਾਰ ਕਰਦੇ, ਜਦੋਂ ਕਿਤੇ ਅਟੈਕ ਹੋਏ ਤੁਹਾਨੂੰ ਯਾਦ ਹੋਵੇ, ਉਦੋਂ ਥੋੜੇ ਪਹਿਲਾਂ ਦੀਵਾਨਾਂ ਵਿੱਚ ਇਹ ਗੱਲ ਨੇ ਸ਼ੁਰੂ ਕਰਤੀ ਸੀ ਕਰਨੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ, ਤੇ ਹੋਰ ਇੱਦਾਂ ਥੋੜੇ ਕੌਮ ਦੇ ਮੁੱਦੇ ਇਹਨੇ ਡਿਸਕਸ ਕਰਨੇ ਸ਼ੁਰੂ ਕਰ ਦਿੱਤੇ ਸੀਗੇ, ਜੋ ਕਿ ਆਪਾਂ ਨੂੰ ਪਤਾ ਹੀ ਆ ਵੀ ਜੋ ਇਕੱਠ 80,000 ਦਾ ਕਿਤੇ ਹੋ, ਕਿਤੇ 1,00,000 ਦਾ ਵੀ ਹੋ, ਕਿਤੇ 50,000 ਦਾ ਹੋਇਆ, ਇੰਨੇ ਵੱਡੇ ਪੱਧਰ ਤੇ ਲੋਕ ਆਪਣੇ ਸ਼ਹੀਦਾਂ ਬਾਰੇ ਸੁਣ ਰਹੇ ਸੀਗੇ, ਇਤਿਹਾਸ ਸੁਣ ਰਹੇ ਸੀ, ਉਹ ਤਾਂ ਦੁਸ਼ਮਣਾਂ ਤੋਂ ਚੰਗੀ ਲੱਗਣਾ ਹੀ ਗੱਲ। ਤੇ ਉਹਨਾਂ ਨੇ ਫਿਰ ਪਲੈਨ ਬਣਾਇਆ ਇਹਤੇ ਅਟੈਕ ਕਰਨ ਦਾ, ਨਾ ਵਰਤ ਕੇ ਟਕਸਾਲ ਦਾ। ਤੇ ਉਹ ਕਿਉਂਕਿ ਹੁਣ ਉਹ ਚਾਹੁੰਦੇ ਨੇ ਸੰਤ ਜਰਨੈਲ ਸਿੰਘ ਜੀ ਵਾਲੇ 84 ਬਾਰੇ ਜਾਂ ਸ਼ਹੀਦਾਂ ਬਾਰੇ ਜਾਂ ਸਿੱਖ ਇਤਿਹਾਸ ਬਾਰੇ ਵੱਡੇ ਪੱਧਰ ਤੇ ਪਤਾ ਲੱਗੇ ਸੰਗਤ ਨੂੰ, ਨੌਜਵਾਨਾਂ ਨੂੰ ਕਿਤੇ ਪਤਾ ਨਾ ਲੱਗ ਜਾਵੇ ਕਿਤੇ ਆਪਣੀ ਕੌਮ ਵੀ ਅਸੀਂ ਤੇ ਸ਼ੇਰ ਹਾਂ, ਅਸੀਂ ਭੇਡਾਂ ਬੱਕਰੀਆਂ ਕਿਉਂ ਬਣੇ ਫਿਰੀਏ। ਸੋ ਉਹਨਾਂ ਨੇ ਉਸ ਸਮੇਂ ਇਹ ਤੇ ਅਟੈਕ ਕਰਵਾਇਆ। ਹੁਣ ਦੇਖੋ ਕਿੱਡੀ ਇੱਕ ਬਚਕਾਨੀ ਗੱਲ ਹੈ, ਜੇ ਆਪਾਂ ਮੰਨ ਲਈਏ ਵੀ ਬੰਦੇ ਕਹਿੰਦੇ, ਤੁਸੀਂ ਸਾਰਿਆਂ ਸੁਣਿਆ ਖਬਰਾਂ ਵਿੱਚ ਵੀ ਚੱਲਦਾ ਰਿਹਾ ਬਹੁਤ ਟਾਈਮ ਵੀ ਸ਼ਾਰਪ ਸ਼ੂਟਰ ਆਏ ਦਿੱਲੀ ਤੋਂ ਗੋਲੀ ਮਾਰਨ। ਸੋ ਸੱਜਣੋ ਕਿ ਛੋਟੀਆਂ, ਇੱਕ ਤਾਂ ਆਪਾਂ ਕਹਿੰਦੇ ਸ਼ਾਰਪ ਸ਼ੂਟਰ ਆਏ, ਸ਼ਾਰਪ ਸ਼ੂਟਰ ਦਾ ਮਤਲਬ ਹੈ ਵੀ ਜਿਹਦਾ ਨਿਸ਼ਾਨਾ ਕਦੀ ਚੁੱਕਦਾ ਹੀ ਨਹੀਂ ਹੈਗਾ, ਜਿਹੜਾ ਕਦੀ ਆਪਣਾ ਨਿਸ਼ਾਨਾ ਮਿਸ ਹੀ ਨਹੀਂ ਕਰਦਾ, ਸ਼ਾਰਪ ਸ਼ੂਟਰ ਹੁੰਦਾ ਹੀ ਉਹ ਆ ਵੀ ਜਿਹੜਾ ਐਨ ਬੜਾ ਤਰੀਕੇ ਨਾਲ ਗੋਲੀ ਮਾਰ ਕੇ ਸਿੱਧਾ ਚੱਕ ਕੇ ਉਹ ਮਾਰਦਾ, ਸਪੈਸ਼ਲਿਸਟ ਕਹਿ ਲਓ। ਤੇ ਜੇ ਉਹਨੂੰ ਸੱਦਿਆ ਹੁੰਦਾ ਤਾਂ ਉਹ ਛੱਡ ਜਾਂਦਾ ਇਹਨੂੰ, ਤੇ ਉਹ ਇੱਦਾਂ ਤਾਂ ਕੋਈ ਗੱਲ ਹੈ ਨਹੀਂ ਵੀ ਅੱਜ ਇਹਨੂੰ ਕੱਲ੍ਹ ਕਿਸੇ ਸ਼ਾਰਪ ਸ਼ੂਟਰ ਨੂੰ ਕਿਹਾ ਵੀ ਇਹਨੂੰ ਗੋਲੀ ਮਾਰਨੀ ਤਾਂ ਅਗਲਾ ਦੂਏ ਦਿਨ ਆ ਕੇ ਮਾਰ ਗਿਆ। ਹੁਣ ਸਾਰੇ ਆਪਾਂ ਦੇਖ ਲਿਆ ਸ਼ਾਰਪ ਸ਼ੂਟਰ ਕੌਸ਼ਕ, ਆਪਾਂ ਕਿੰਨੇ ਕਤਲ ਦੇਖੇ ਆ, ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ, ਸੰਦੀਪ ਨੰਗਲ ਅੰਬੀਆਂ ਉਹਨੂੰ ਮਾਰਿਆ ਗਿਆ, ਛੱਡ ਕੇ ਗਏ ਅਗਲੇ, ਹੋਰ ਜਿੱਦਾਂ ਕਹਿ ਲਓ ਬਈ ਹੋਰ ਕਾਫੀ ਸ਼ਾਰਪ ਸ਼ੂਟਰ, ਇੱਕ ਉਹ ਗੈਂਗਸਟਰ ਵੀ ਸੀਗਾ, ਮੈਨੂੰ ਯਾਦ ਭੁੱਲ ਗਿਆ ਨਾ ਉਹਦਾ, ਉਹਨੂੰ ਮਾਰ ਕੇ ਗਿਆ ਪੁਲਿਸ ਦੀ ਹਾਜ਼ਰੀ ਵਿੱਚ। ਸੋ ਮਾਰਨ ਵਾਲੇ ਜੇ ਸ਼ਾਰਪ ਸ਼ੂਟਰ ਹੋਣ ਤਾਂ ਮਾਰ ਕੇ ਜਾਂਦੇ ਆ, ਤੇ ਪਲੈਨਿੰਗਾਂ ਇਹਨਾਂ ਦੀਆਂ ਕਈ ਕਈ ਮਹੀਨੇ ਸਾਲਾਂ ਪਹਿਲਾਂ ਹੀ ਹੁੰਦੀਆਂ। ਸੋ ਭੁਲੇਖੇ ਨਾਲ ਭੁਪਿੰਦਰ ਸਿੰਘ ਨੂੰ ਨਹੀਂ ਮਾਰ ਕੇ ਗਏ, ਉਹਨਾਂ ਨੇ ਗੋਲੀ ਮਾਰ ਕੇ ਆ ਕੇ ਇਹਨੂੰ ਡਰਾਇਆ ਮੁੜ ਕੇ ਵੀ ਦੇਖ ਸਾਨੂੰ ਤੈਨੂੰ ਮਾਰਨਾ ਕੋਈ ਔਖਾ ਨਹੀਂ, ਜੇ ਉਹਨੂੰ ਮਾਰ ਸਕਦੇ ਹਾਂ ਤੈਨੂੰ ਵੀ ਮਾਰ ਸਕਦੇ ਹਾਂ, ਡਰਾਇਆ ਇਹਨੂੰ, ਧਮਕਾਇਆ ਵੀ ਤੂੰ ਇਹ ਪ੍ਰਚਾਰ ਨਾ ਕਰ ਤੇ ਤੂੰ ਜਿਹੜਾ ਪ੍ਰਚਾਰ ਅਸੀਂ ਕਹਾਂਗੇ ਉਹ ਕਰਨਾ। ਫਿਰ ਡਰਾ ਕੇ ਧਮਕਾ ਕੇ ਡਰਾਕਲ ਤੇ ਹੈ, ਤੇ ਮੁੜ ਕੇ ਉਹਨਾਂ ਨੇ ਤੋਂ ਸਿੱਖ ਕੌਮ ਦੇ ਖਿਲਾਫ ਪ੍ਰਚਾਰ ਕਰਾਉਣਾ ਸ਼ੁਰੂ ਕਰ ਦਿੱਤਾ, ਤੇ ਇਹ ਮੰਨ ਵੀ ਗਿਆ। ਅੱਜ ਕੱਲ੍ਹ ਤੁਸੀਂ ਦੇਖ ਲਓ ਕਦੀ ਬਲੌਗ ਬਣਾਉਂਦਾ, ਕਦੀ ਠੇਕਿਆਂ ਤੇ ਜਾਂਦਾ, ਕਦੀ ਦਲੀਲਾਂ ਦੇਣ ਨੂੰ ਜੋ ਮਰਜ਼ੀ ਡਿਫੈਂਡ ਕਰੀ ਜਾਓ, ਇਹਨੇ ਦਰਬਾਰ ਸਾਹਿਬ ਬਾਰੇ ਵੀ ਕੈਟਾਂ ਦੀ ਇਮਾਰਤੀ ਆ, ਸਰੋਵਰਾਂ ਬਾਰੇ ਵੀ ਇਹਨੇ ਕਿਹਾ, ਫਿਰ ਸ਼ਹੀਦਾਂ ਸਿੰਘਾਂ ਦੇ ਇਤਿਹਾਸ ਨੂੰ ਵੀ ਭੰਡਦਾ, ਇਹ ਹੌਲੀ ਹੌਲੀ ਸਿੱਖੋ ਤੁਹਾਡੇ ਵਿੱਚੋਂ ਕੰਨ ਮਾਰ ਰਿਹਾ ਆ ਗੁਰਸਿੱਖੀ ਦੇ, ਇੱਦਾਂ ਹੋਣ ਨਾ ਦਿਓ, ਭਾਵੇਂ ਇਹਦੇ ਪਿੱਛੇ ਲੱਗਦੇ ਹਾਂ, ਸਮਝੋ ਚਾਲਾਂ ਨੂੰ। ਇਹਨੂੰ ਡਰਾਇਆ ਗਿਆ, ਧਮਕਾਇਆ ਗਿਆ, ਕਸੂਰੇ ਦਾ ਇਹ ਆ ਵੀ ਇਹ ਡਰ ਗਿਆ, ਜਾਂ ਤਾਂ ਬਿਲਕੁਲ ਚੁੱਪ ਹੋ ਕੇ ਬਹਿ ਜਾਵੇ। ਸੋ ਹੁਣ ਹੰਕਾਰ ਦੇ ਇੰਨੀ ਗਲ 'ਚ ਪਾਲੀ ਜਾਂ ਫੱਟੀ, ਤਾਂ ਹੁਣ ਪਿੱਛੇ ਹਟਣਾ ਔਖਾ ਹੋਇਆ। ਸੋ ਸਮਝੋ, ਲੜੋ ਨਾ ਕੌਮ ਜੀ, ਪੰਥ ਜੀ, ਗੁਰੂ ਗ੍ਰੰਥ